ਜ਼ਿੰਦਗੀ ਜਿਉਣ ਦੇ ਹਮੇਸ਼ਾ ਦੋ ਤਰੀਕੇ ਹੁੰਦੇ, ਇੱਕ ਅੱਕ ਕੇ ਤੇ ਦੂਜਾ ਚੱਕ ਕੇ। ਅੱਕ ਕੇ ਤਾਂ ਤੁਸੀਂ ਦੇਖ ਲਈ, ਹੁਣ ਚੱਕ ਕੇ ਦੇਖ ਲਓ। ਸਤਿ ਸ੍ਰੀ ਅਕਾਲ ਜਗਜੀਤ ਸਿੰਘ ਜੀ। ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਮੈਡਮ ਜੀ, ਮੈਂ ਨਾ ਕੈਮਰੇ ਮੂਹਰੇ ਪਹਿਲੀ ਵਾਰੀ ਆਇਆ ਜੀ, ਇਹ ਤੇ ਮੈਨੂੰ ਥੋੜੀ ਜਿਹੀ ਸੰਗ ਲੱਗਦੀ। ਇਹ ਤੁਸੀਂ ਮੈਡਮ ਜੀ ਛੇਤੀ ਕੁਐਸਚਨ ਪੁੱਛੋ। ਤੁਸੀਂ ਸਾਨੂੰ ਇਹ ਦੱਸੋ ਵੀ ਇਹ ਕੱਦੂ ਦਾ ਐਡਾ ਵੱਡਾ ਆਕਾਰ ਹੈ, ਇਹਦਾ ਕੀ ਕਾਰਨ ਹੈ? ਇਹ ਕੱਦੂ ਛੱਡੋ ਜੀ, ਤੁਸੀਂ ਮੂਲੀ ਬਾਰੇ ਪੁੱਛੋ ਜੀ। ਠੀਕ ਹੈ ਜਗਜੀਤ ਸਿੰਘ ਜੀ, ਤੁਸੀਂ ਨਾ ਤਾਂ ਪੁੱਛਿਆ ਨਹੀਂ ਜੀ ਮੇਰੀ ਮੂਲੀ। ਮਿੱਤਰਾਂ ਦੇ ਜੰਕਸ਼ਨ ਤੇ ਰਾਤ ਤੇ ਲੱਗੀ ਵੈਸੇ ਰੂਪ, ਲੋਕੀ ਸਾਹਮਣੇ ਆ ਕੇ ਗਾਣਾ ਸੁਣ ਕੇ ਕੱਲੀਆਂ ਡਾਂਸੀਆਂ ਬਾਹਰ ਨਿਕਲਦੀਆਂ। ਇਹਨਾਂ ਭੋਣਿਆਂ ਨੂੰ ਕੀ ਪਤਾ ਕਿ ਦੁੱਧ ਵੀ ਇਦਾਂ ਹੀ ਨਿਕਲਦਾ ਰੂਪ। ਮਿੱਤਰਾਂ ਦੇ ਜੰਕਸ਼ਨ ਤੇ ਰਾਤ ਲੱਗੀਆਂ ਮੇਰੀ ਲੜਾਈ ਵਾਲੀ ਗੱਲ ਜਲੰਧਰ ਦੂਰਦਰਸ਼ਨ ਤੱਕ ਪਹੁੰਚ ਗਈ ਨਾ ਵੀਰ, ਮੇਰਾ ਕਰੀਅਰ ਤਾਂ ਐਂ ਡਿੱਗਣਾ ਜਿਵੇਂ ਬਰਸਾਤਾਂ 'ਚ ਬਾਲਣ ਵਾਲੀ ਛੱਤ ਡਿੱਗਦੀ ਹੁੰਦੀ ਹੈ। ਸਫਲ ਕਿਸਾਨ ਪੂਰੇ ਪਿੰਡ 'ਚ ਠੁੱਕ, ਪਤਾ ਤੇ ਹੁਣ ਲੱਗ ਵੀ ਸਿਰਫ ਲੜਨਾ ਹੀ ਆਉਂਦਾ ਜਾਂ ਲੜ ਕੇ ਖੜਨਾ ਹੀ ਆਉਂਦਾ। ਪੁੱਤ ਕਿੱਥੋਂ ਇਕੱਠਾ ਕਰਾਂਗੇ 1.5 ਕਰੋੜ ਰੁਪਈਆ? ਬੱਬੂ ਮਾਮੇ ਨੂੰ ਫੋਨ ਕਰਦੇ ਆਸਟ੍ਰੇਲੀਆ, ਉਹਨੂੰ ਕਹਿ ਜੱਗੀ ਆ ਰਿਹਾ ਆਸਟ੍ਰੇਲੀਆ। ਕੋਰਾਗਨ ਪਾਉਣ ਤੋਂ ਬਾਅਦ ਵੀ ਕ੍ਰਿਸ਼ੀ ਵਿਗਿਆਨੀ ਬੁਲਾਉਣੇ ਪੈਂਦੇ ਹੋ। ਜੱਗੀ ਤਾਂ ਕਮਲਾ, ਜੱਗੀ ਤਾਂ ਹਿੱਲਿਆ, ਹਿੱਲੇ ਬੰਦੇ ਦੀਆਂ ਗੱਲਾਂ ਦਾ ਕੀ ਗੁੱਸਾ ਕਰਨਾ ਜੀ। ਹੱਸ ਪਏ ਨੇ, ਹਾਓ ਕਿਊਟ। ਤੇਰਾ ਨਾਮ ਕੀ ਆ? ਮੈਂ ਜੱਗੀ ਖੂਹ ਵਾਲਾ। ਮੁੰਡੇ ਥੱਕ ਗਏ ਭਾਜੀ, ਸੀਟ ਥੱਲੇ ਲਾ ਲਾਂ ਭਾਜੀ। ਗੋਲੀ ਚੱਲੂਗੀ ਜੇ ਡਾਲਰ ਨਾ ਮਿਲੇ ਤਾਂ। ਮੈਂ 5 ਗਿਣਾਂਗਾ ਕਿਉਂਕਿ ਗਿਣਤੀ ਮੈਨੂੰ ਸਿਰਫ 5 ਤੱਕ ਹੀ ਆਉਂਦੀ ਹੈ ਤੇ ਵਿੱਚ ਵਿੱਚ ਮੈਂ ਭੁੱਲ ਵੀ ਜਾਂਦਾ। 5 ਚੱਜ ਨੋ, 1 ਤੋਂ ਸ਼ੁਰੂ ਕਰੋ। ਕੁਲਫੀ ਵਾਲਾ ਸਰਦਾਰ। ਓ ਭਰਾਵਾ ਨਾ ਮਾਰੀ ਜਾ ਧੱਕੇ, ਉਹਨੇ ਆ ਜਾਣਾ। ਕਿੰਨੇ ਆ ਜਾਣਾ? ਸਰਦਾਰ ਚਾਹੇ ਫੌਜ 'ਚ ਬ੍ਰਿਗੇਡੀਅਰ ਹੋਣ, ਚਾਹੇ ਗੇਟ ਕੀਪਰ, ਸਰਦਾਰ ਚਾਹੇ ਪ੍ਰਧਾਨ ਮੰਤਰੀ ਹੋਣ, ਚਾਹੇ ਕੁਲਫੀਆਂ ਵੇਚਣ ਵਾਲੇ, ਸਰਦਾਰ ਨਾਲ ਜੀ ਜ਼ਰੂਰ ਲਾਈ ਜਾ। ਐਵੇਂ ਸੰਗੀ ਨਾ ਜਾਇਆ ਕਰ, ਜਦੋਂ ਲੋੜ ਹੁੰਦੀ ਆ ਬੁਲਾ ਲਿਆ ਕਰ। ਤੂੰ ਮੈਨੂੰ ਵਿਆਹ ਤੋਂ ਚੱਕ ਲਿਆ, ਤੂੰ ਕਮਲਾ ਆ, ਹਿੱਲਿਆ ਆ। ਇਹ ਮੇਰੇ ਬਾਰੇ ਇਹਨਾਂ ਕੁਝ ਕਿੱਦਾਂ ਜਾਣਦੀ ਆ? ਮਿਲਦੇ ਆ ਜੀ 24 ਜੂਨ ਨੂੰ, ਕਿਉਂਕਿ ਕਿਸਾਨ ਦੀ ਜ਼ਿੰਦਗੀ 'ਚ ਮਨੋਰੰਜਨ ਵੀ ਬਹੁਤ ਜ਼ਰੂਰੀ ਹੈ।